ਜ਼ਿਲ੍ਹਾ ਗੁਰਦਾਸਪੁਰ ਅਤੇ ਪੁਲਿਸ ਜ਼ਿਲ੍ਹਾ ਬਟਾਲਾ ਦੇ ਕਸਬਾ ਕਾਦੀਆਂ ਦੀ ਪੁਲਿਸ ਨੂੰ ਦੋ ਮੋਟਰਸਾਈਕਲ ਚੋਰਾਂ ਨੂੰ ਫੜਨ ਵਿੱਚ ਕਾਮਯਾਬੀ ਹਾਸਲ ਹੋਈ ਹੈ ਜੋ ਲਗਾਤਾਰ ਮੋਟਰਸਾਈਕਲ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸਨ। ਪੁੱਛਗਿੱਛ ਦੌਰਾਨ ਇਹਨਾਂ ਦੀ ਨਿਸ਼ਾਨਦੇਹੀ ਚੋਰੀ ਕੀਤੇ ਮੋਟਰਸਾਈਕਲ ਅਤੇ ਹੋਰ ਮੋਟਰਸਾਈਕਲ ਵੀ ਬਰਾਮਦ ਹੋਏ ਹਨ, ਜਦਕਿ ਇਹਨਾਂ ਕੋਲੋਂ ਚੋਰੀ ਦਾ ਮੋਟਰਸਾਈਕਲ ਖਰੀਦਣ ਵਾਲਾ ਇੱਕ ਹੋਰ ਨੌਜਵਾਨ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਅਸੀਂ ਨਾ 14 ਤਰੀਕ ਨੂੰ ਇੱਕ ਅਸੀਂ ਮੋਟਰਸਾਈਕਲ 2 ਵਾਰ ਫੜੇ ਸੀਗੇ ਅਤੇ ਜਿਹਨਾਂ ਨੂੰ ਅਸੀਂ ਵੈਰੀਫਾਈ ਕੀਤਾ, ਸਾਨੂੰ ਲੱਗਿਆ ਵੀ ਮੋਟਰਸਾਈਕਲ ਚੋਰੀ ਦਾ। ਬਾਅਦ ਵੈਰੀਫਿਕੇਸ਼ਨ ਅਸੀਂ ਇੱਕ ਮੁਕੱਦਮਾ ਦਰਜ ਕੀਤਾ ਜੀ 64 ਨੰਬਰ ਮੁਕੱਦਮਾ 14 ਤਰੀਕ, ਅਤੇ 2 ਜਣਿਆਂ ਦੀ ਅਰੈਸਟ ਪਾਈ। ਇਹਦੇ 'ਚ ਇੱਕ ਮੁੰਡਾ ਹਰਪ੍ਰੀਤ ਆ, ਇੱਕ ਮੁੰਡਾ ਕੁਲਵੀਰ ਹੈਗਾ। ਇਹ ਦੋਨੋਂ ਭੈਣ ਮੀਆਂ ਖਾਨ ਥਾਣੇ ਦੇ ਏਰੀਏ ਦੇ ਵਿੱਚ ਰਹਿੰਦੇ ਆ, ਗੌਰਸੀਆਂ ਪਿੰਡ ਹੈ ਇਹਨਾਂ ਦਾ। ਅਤੇ ਜਦੋਂ ਇਹਨਾਂ ਦੀ ਅਗਲੀ ਤਫਤੀਸ਼ ਦੇ ਵਿੱਚ ਫਿਰ ਇਹਨਾਂ ਦੀ ਪੁੱਛਗਿੱਛ ਸਟਾਰਟ ਕੀਤੀ, ਅਤੇ ਜਿਨ੍ਹਾਂ ਦੇ ਵਿੱਚ ਦੌਰਾਨੇ ਤਫਤੀਸ਼ ਸਾਨੂੰ 4 ਹੋਰ ਮੋਟਰਸਾਈਕਲ ਜਿਹੜੇ ਆ ਬਰਾਮਦ ਹੋਏ ਆ। ਸਾਰੇ ਹੀ ਮੋਟਰਸਾਈਕਲ ਜਿਹੜੇ ਆ ਉਹ ਸਪਲੈਂਡਰ ਆ, ਅਤੇ ਇਹਨਾਂ ਨੇ ਅਲੱਗ ਅਲੱਗ ਥਾਵਾਂ ਤੋਂ ਚੋਰੀ ਕੀਤੀ ਆ। ਕੋਈ ਇਹਨਾਂ ਨੇ ਇੱਕ ਜਲੰਧਰ ਤੋਂ ਕੀਤਾ, ਇੱਕ ਮੋਟਰਸਾਈਕਲ ਇਹਨਾਂ ਨੇ ਕਾਦੀਆਂ ਤੋਂ ਕੀਤਾ, ਇੱਕ ਇਹਨਾਂ ਨੇ ਹਰਚੋਵਾਲ ਤੋਂ ਕੀਤਾ, ਮੁਕੇਰੀਆਂ ਤੋਂ ਵੀ 2 ਮੋਟਰਸਾਈਕਲ ਚੋਰੀ ਕੀਤੇ ਆ। ਅਤੇ ਉਹ ਅਲੱਗ ਅਲੱਗ ਥਾਵਾਂ ਤੋਂ ਲਿਆ ਕੇ ਕੁਝ ਇਹਨਾਂ ਨੇ ਆਪਣੇ ਕੋਲੋਂ ਇਹਨਾਂ ਕੋਲ ਬਰਾਮਦ ਹੋ ਗਏ ਆ। ਇੱਕ ਇਹਨਾਂ ਨੇ ਮੋਟਰਸਾਈਕਲ ਅੱਗੇ ਸੇਲ ਕਰ ਦਿੱਤਾ ਸੀ, ਉਹ ਵੀ ਬੰਦੇ ਨੂੰ ਅਸੀਂ ਨੋਮੀਨੇਟ ਕਰਕੇ ਉਹਨੂੰ ਅਰੈਸਟ ਕਰ ਲਿਆ। ਉਹ ਵੀ ਹਰਪ੍ਰੀਤ ਸਿੰਘ ਹੀ, ਉਸ ਮੁੰਡੇ ਦਾ ਨਾਮ ਹੀ, ਉਹ ਥਿੰਨ ਧਾਰੀਵਾਲ ਦਾ ਰਹਿਣ ਵਾਲਾ। ਇਹਨਾਂ ਦੇ ਵਿੱਚੋਂ ਇੱਕ ਮੁੰਡੇ ਦੇ ਉੱਤੇ ਪਹਿਲਾਂ ਚੋਰੀ ਦਾ ਪਰਚਾ ਹੈਗਾ, ਅਤੇ ਦੂਸਰੇ ਮੁੰਡੇ ਦੇ ਉੱਤੇ ਜਿਹੜੇ ਗੌਰਸੀਆਂ ਦੇ 2 ਮੁੰਡੇ ਆ ਨਾ, ਇੱਕ ਮੁੰਡੇ 'ਤੇ ਹਰਪ੍ਰੀਤ 'ਤੇ ਪਹਿਲਾਂ ਪਰਚਾ ਹੈਗਾ, ਦੂਸਰੇ 'ਤੇ ਨਹੀਂ ਹੈਗਾ ਕੋਈ ਵੀ। ਚੋਰੀ ਦੇ ਮੁਕੱਦਮਾ ਆਇਆ 379।